बहुत ही प्यारे बच्चों, बीर काव्य की आखिरी रचना जो कि शाह मुहम्मद जी द्वारा लिखी हुई है, जंगनामा सिंघां ते फिरंगियां दा, वो आपां तुहाड़े नाल सांझी करदे हां। बहुत सुंदर, बहुत सुंदर बच्चों। आम ही लोग गाउंदे हुंदे सी पहला इस नूं। सब तो पहला मैं शाह मुहम्मद जी बारे तुहानूं कुछ गल्लां दस्सांगी बच्चों। शाह मुहम्मद का जन्म पिंड वडाला वीरम ज़िला अमृतसर विच होया। शाह मुहम्मद दीयां दो रचनावां मिलदियां हन, किस्सा सस्सी पुन्नू दा जंगनामा सिंघां ते फिरंगियां दा। उसने पंजाब देश नूं प्यार करन वाले कवि वजों जंगनामा लिखिया। उसदे जंगनामे विच सिंघां दी हार नूं विखाया है, पर उहनां दी बहादुरी नूं वी बड़े भावपूर्त ढंग नाल बयान किया है। शाह मुहम्मद दी इह शाहकार रचना मन्नी जांदी है जिहड़ी लोकप्रिय होई है, जिसकी संखेपता नाल इतिहासिक तत्थां नूं काव्य छंद विच पेश कीता गया है। उसकी मिसाल मिलनी बहुत मुश्किल है। इस जंगनामे विच कवि दा पंजाब लई दर्द भी उजागर हुंदा है। बहुत सोहना लिखिया बच्चों, बहुत प्यार करते सन वो पंजाब नूं, देश भगतां दे वांग। ठीक है, चलो शुरुआत करते हैं। ये असल दे विच महाराजा रणजीत सिंह काल दे विच सन बच्चों। उन्होंने लिखिया भी जदों महाराजा रणजीत सिंह सन तां सारे भारत ते अंग्रेज़ां ने कब्जा कर लिया सी, सिर्फ एक अपना ही पंजाब सी जिथे अंग्रेज़ आ नहीं सी सके। पर जदों महाराज की मौत हुंदी है तां नाल दी नाल अंग्रेज़ आ गए सन इत्थे, ते उदों हमला कीता सी ते बहुत वधिया लड़े सन, बहुत जोश नाल सिख, पर अंत नूं एक सरकार वाजों जित के भी हार गए सन, मतलब महाराजा रणजीत सिंह वाजों। ठीक है, शुरुआत करते हैं आपां जंगनामा सिंघां ते फिरंगियां दा। सिंघां दा जंग लई गुरमता, मतलब उन्होंने जदों सोचा भी युद्ध होगा तो सारिया ने मिल के राय बनाई। सिंघां सारिया बैठ गुरमता कीता, मतलब सारिया ने विचार वटांदरा कीता, चलो हुणे फिरंगी नूं मारीए जी, एक वार जे सामने होए साढ़े एक घड़ी विच मार उखाड़ीए जी, वीर सिंह जिहे असी नहीं छड़े, असी कास ते उस तों हारीए जी, शाह मुहम्मद दा मार के लुधियाणा, फौजां दिल्ली दे विच उतारीए जी। बच्चों आम बजुर्ग इहनूं गाउंदे फिरदे हुंदे सन सत्तां दे विच, है ना। फिरंगी अंग्रेज़ां नूं कहा धौंसा, मतलब नगारे नूं अगे आऊगा, है ना, वी असी वड्डे वड्डे लोक नहीं, वीर सिंह जिहे नहीं छड़े, वी आपां इहनूं नहीं छड़दे हैगे, वी आपां मार के इहनूं की कर देना, सुट देना है। लुधियाने सीगा पहला, भी लुधियाना सी, उह करांगे फतेह करांगे अंग्रेज़ां दे, फिर उस तों बाद आपां की करांगे अगे जा के फिर लड़ांगे दिल्ली दे विच। ठीक है ना, क्योंकि बागियां तक नहीं उन्होंने छड़िया सी। प्रसंग इदां ही लिखांगे बच्चों, भी ये काव्य सत्रां साडी पाठ पुस्तक दसवीं साहित माला विच दर्ज हन। बीर काव्य दे विच शाह मुहम्मद दा किस्सा है, ते जिवें आपां जो जो सिरलेख दित्ता बच्चों, एक व्याख्या दे विचों सत्र जरूर कढांगे आपां, भी इहदा सिरलेख है ते इसदा प्रसंग है। ठीक है ना, कवि शाह मुहम्मद कहिंदा है कि सारे सिंघां ने श्री गुरु ग्रंथ साहिब दी हजूरी विच इकट्ठे होकर फैसला किया कि अंग्रेज़ां दी फौज दा डट के मुकाबला किया जाएगा। उन्हां नूं अपनी सूरबीरता ते भरोसा सी, इसलिए वह समझते सन कि एक बार अंग्रेजी सेना नाल आमो सामने लड़ाई हो जाए तो अंग्रेज़ां नूं हरा देवांगे। उन्हां ने तो वीर सिंह वर्गे बागी सरदार, जो बागी सी, उन्हें भी मौत दे घाट उतार दिता सी। फिर अंग्रेज़ फौजां उसके सामने कुछ नहीं हन, तो उन्होंने फैसला किया कि लुधियाने जीतांगे, फिर दिल्ली जावांगे। ठीक है ना, फिर उत्थे भी जित प्राप्त करांगे। सिंघां दी चढ़त, मतलब किस तरह उन्होंने चढ़ाई की सी, धौंसा वजिया कूच का हुक्म होया, क्योंकि कोई भी लड़ाई धौंसा वजन नाल शुरू हुंदी सी बच्चों। चढ़े सूरमे सिंह दलेर मियाँ, चढ़े पुत्र सरदारां दे छैल बांके, जैसे बेलियों निकलदे शेर मियाँ, जै बेलियां दे विचों जिवें शेर निकलते ने उस तरह शेर गज के निकले सी। चढ़े सब मझैल दुआबीए जी, जिन्हां किले निभाए सी ढेर मियाँ, शाह मुहम्मद दा तुरे जंबूर खाने, होया हुक्म ना लाम दे देर मियाँ। मतलब उन्होंने पूरी दी पूरी लड़ाई दी जो जोश दे विच आके वो उन्होंने पूरे जोश दे विच चढ़ाई की। नगारा वज्या, सिंघां दीआं फौजां नूं अंग्रेज़ां दे चढ़ाई करन लई कूच करन दा हुक्म होया। बहुत सारे रणयोधे बहादुर अते दलेर गभरू लड़ाई करन लई तैयार सन। सरदारां दे सोहणे अते बहादुर पुत लड़ाई लई इंज निकल पए जिमें जंगल विच शेरों निकलते हैं, अपने शिकार ते हमला करने तैयार होंदे हैं। इन्हां फौजां विच माझे अते दुआबे दे बहादुर
ਸਿਪਾਹੀ ਵੀ ਸ਼ਾਮਲ ਸਨ ਜਿਨ੍ਹਾਂ ਨੇ ਬਹੁਤ ਸਾਰੇ ਕਿਲੇ ਜਿੱਤੇ ਸਨ। ਉਸ ਫੌਜ ਦੇ ਨਾਲ ਹੀ ਊਠਾਂ ਅਤੇ ਤੋਪਾਂ ਲੱਦੀਆਂ ਹੋਈਆਂ ਸਨ। ਹੁਕਮ ਮਿਲਦਿਆਂ ਹੀ ਬਿਨਾਂ ਕਿਸੇ ਦੇਰੀ ਤੋਂ ਫੌਜਾਂ ਜੰਗ ਦੇ ਮੈਦਾਨ ਵੱਲ ਚੱਲ ਪਈਆਂ। ਉਹਨਾਂ ਨੇ ਬਿਲਕੁਲ ਦੇਰ ਨਹੀਂ ਲਾਈ। ਫਿਰ ਅੱਗੇ ਆ ਗਿਆ ਬੱਚੋ ਜੰਗ ਦਾ ਹਾਲ, ਠੀਕ ਹੈ ਨਾ। ਸਿੰਘਾਂ ਦੀ ਚੜ੍ਹਤ ਦੇ ਵਿੱਚ ਆਪਾਂ ਪੜ੍ਹਿਆ ਹੈ ਨਾ, ਫਿਰ ਉਸ ਤੋਂ ਬਾਅਦ ਆਪਾਂ ਜੰਗ ਦਾ ਹਾਲ ਪੜ੍ਹਾਂਗੇ ਬੱਚੋ। ਕੀ ਹੈ? ਫੇਰੂ ਸ਼ਹਿਰ ਦੇ ਹੇਠ ਜਾਂ ਖੇਤ ਰੁੱਦੇ, ਤੋਪਾਂ ਚੱਲੀਆਂ ਨਹੀਂ ਵਾਂਗ ਤੋੜਿਆਂ ਦੀ, ਸਿੰਘ ਸੂਰਮੇ ਆਣ ਮੈਦਾਨ ਲੱਥੇ, ਗੰਜ ਲਾਹ ਸੁੱਟੇ ਉਹਨਾਂ ਗੋਰਿਆਂ ਦੇ, ਟੂੰਡੇ ਲਾਟ ਨੇ ਅੰਤ ਨੂੰ ਖਾਏ ਗੁੱਸਾ, ਫਿਰ ਦਿੱਤੇ ਨਹੀਂ ਲੱਖ ਢੰਡੋਰਿਆਂ ਦੇ, ਸ਼ਾਹ ਮੁਹੰਮਦ ਦਾ ਰੰਡ ਬਿਠਾਈ ਨੰਦਨ, ਸਿੰਘ ਜਾਣ ਸੱਭੇ ਨਾਲ ਜ਼ੋਰਿਆਂ ਦੇ। ਟੂੰਡੀ ਲਾਟ ਕੌਣ ਸੀ ਬੱਚੋ? ਲਾਰਡ ਹਾਰਡਿੰਗ, ਜਿਸਨੇ ਨੈਪੋਲੀਅਨ ਦੀ ਲੜਾਈ ਦੇ ਵਿੱਚ ਆਪਣਾ ਖੱਬਾ ਹੱਥ ਗਵਾਇਆ ਸੀ, ਇਸ ਕਰਕੇ ਪੰਜਾਬੀ ਉਸਨੂੰ ਟੂੰਡਾ ਲਾਟ ਕਹਿੰਦੇ ਸਨ। ਮਤਲਬ ਲਾਰਡ ਨੂੰ ਲਾਟ ਹੱਥ ਨਹੀਂ ਸੀ ਉਸਦੇ। ਸਿੰਘਾਂ ਦੀਆਂ ਫੌਜਾਂ ਫੇਰੂ ਸ਼ਹਿਰ ਦੇ ਜੰਗ ਦੇ ਮੈਦਾਨ ਵਿੱਚ ਡਟ ਗਈਆਂ ਤਾਂ ਉੱਥੇ ਬੜੇ ਜ਼ੋਰ ਨਾਲ ਤੋਪਾਂ ਚੱਲਣ ਲੱਗੀਆਂ। ਤੋਪਾਂ 'ਚੋਂ ਗੋਲੇ ਲਗਾਤਾਰ ਵਰ ਰਹੇ ਸਨ। ਬਹਾਦਰ ਸਿੰਘ ਨੇ ਬਹੁਤ ਸਾਰੇ ਅੰਗਰੇਜ਼ਾਂ ਨੂੰ ਮੌਤ ਦੇ ਘਾਟ ਉਤਾਰੇ ਸਨ। ਆਪਣੀ ਫੌਜ ਦੀ ਅਜਿਹੀ ਹਾਲਤ ਦੇਖ ਕੇ ਅੰਗਰੇਜ਼ਾਂ ਦੇ ਗਵਰਨਰ ਜਨਰਲ ਲਾਰਡ ਹੈਨਰੀ ਹਾਰਡਿੰਗ ਨੂੰ ਬਹੁਤ ਗੁੱਸਾ ਚੜ੍ਹਿਆ। ਉਸਨੇ ਆਪਣੀ ਫੌਜ ਵਿੱਚ ਸਿੰਘਾਂ ਦਾ ਡਟ ਕੇ ਮੁਕਾਬਲਾ ਕਰਨ ਲਈ ਢੰਡੋਰਾ ਫਿਰਵਾ ਦਿੱਤਾ। ਸਿੰਘਾਂ ਨੇ ਅੰਗਰੇਜ਼ਾਂ ਨੂੰ ਮਾਰ ਮਾਰ ਕੇ ਅਨੇਕਾਂ ਅੰਗਰੇਜ਼ਾਂ ਦੀਆਂ ਲੰਡਨ ਵਿੱਚ ਬੈਠੀਆਂ ਔਰਤਾਂ ਨੂੰ ਵਿਧਵਾ ਬਣਾ ਦਿੱਤਾ। ਸਿੰਘਾਂ ਦੀਆਂ ਫੌਜਾਂ ਬੜੀ ਤਾਕਤ ਨਾਲ ਅੱਗੇ ਵੱਧ ਰਹੀਆਂ ਸਨ, ਮਤਲਬ ਜਿੱਤ ਰਹੀਆਂ ਸਨ। ਹੋਇਆ ਹੁਕਮ ਅੰਗਰੇਜ਼ ਦਾ ਤੁਰਤ ਜਲਦੀ, ਤੋਪਾਂ ਮਾਰੀਆਂ ਨੇਰ ਦੇ ਆਏ ਵੱਲੇ, ਫੂਕ ਸੁੱਟੀਆਂ ਸਾਰੀਆਂ ਮੇਖਜ਼ੀਨਾਂ, ਸਿੰਘ ਉੱਡ ਕੇ ਪੱਤਰਾ ਹੋਏ ਚੱਲੇ, ਛੈਲਦਾਰੀਆਂ ਤੰਬੂਆਂ ਛੱਡ ਦੌੜੇ, ਕੋਈ ਚੀਜ਼ ਨਾ ਲਈਏ ਬੰਨ ਪੱਲੇ, ਓੜ ਕੇ ਲਿਆ ਮੈਦਾਨ ਫਰੰਗੀਆਂ ਨੇ, ਸ਼ਾਹ ਮੁਹੰਮਦ ਦਾ ਰਣੋਂ ਨਾ ਮੂਲ ਹਿੱਲੇ, ਠੀਕ ਹੈ ਨਾ। ਅਤੇ ਫਿਰ ਇਸ ਤੋਂ ਬਾਅਦ ਜਦੋਂ ਸਿੰਘ ਲੜਦੇ ਸੀ, ਫਿਰ ਉਹਨਾਂ ਨੇ ਅੰਗਰੇਜ਼ਾਂ ਨੇ ਇੱਕ ਯੋਜਨਾ ਬਣਾਈ, ਦੇਖਦੇ ਹਾਂ ਕੀ ਬਣਾਈ। ਅੰਗਰੇਜ਼ਾਂ ਨੂੰ ਸਰਕਾਰ ਨੇ ਬਹੁਤ ਜਲਦੀ ਜਾਣ ਦਾ ਹੁਕਮ ਕੀਤਾ ਅਤੇ ਬਹੁਤ ਹੀ ਤੇਜ਼ੀ ਨਾਲ ਤੋਪਾਂ ਚਲਾਉਣੀਆਂ ਸ਼ੁਰੂ ਹੋ ਗਈਆਂ। ਉਹਨਾਂ ਦਰਿਆ ਸਤਲੁਜ ਦੇ ਕੰਢੇ ਕੋਲ ਸਿੱਖ ਫੌਜਾਂ 'ਤੇ ਭਿਆਨਕ ਹਮਲਾ ਕੀਤਾ। ਅੰਗਰੇਜ਼ਾਂ ਨੇ ਬਹੁਤ ਸਾਰਾ ਬਰੂਦ ਫੂਕ ਸੁੱਟਿਆ, ਇਸ ਨਾਲ ਸਿੰਘਾਂ ਦੇ ਪੈਰ ਹਿੱਲ ਗਏ, ਉਹ ਮੈਦਾਨ ਛੱਡ ਕੇ ਦੌੜਨ ਲੱਗੇ। ਸਿੰਘਾਂ ਨੂੰ ਦੌੜਨ ਲੱਗਿਆਂ ਆਪਣੀ ਕੋਈ ਵੀ ਚੀਜ਼ ਨਾਲ ਲੈ ਕੇ ਜਾਣ ਦੀ ਹੋਸ਼ ਨਹੀਂ ਰਹੀ। ਅੰਤ ਵਿੱਚ ਅੰਗਰੇਜ਼ ਨੇ ਲੜਾਈ ਵਿੱਚ ਜਿੱਤ ਦੇ ਮੈਦਾਨ 'ਤੇ ਡਟੇ ਰਹੇ, ਉਹ ਮੈਦਾਨ ਵਿੱਚੋਂ ਜ਼ਰਾ ਵੀ ਨਾ ਹਿੱਲੇ, ਠੀਕ ਹੈ। ਫਿਰ ਉਸ ਤੋਂ ਬਾਅਦ ਬੱਚੋ ਇਹ ਪੈਰਾ ਬਹੁਤ ਬਹੁਤ ਸੋਹਣਾ, ਬਹੁਤ ਮਸ਼ਹੂਰ ਹੈ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ, ਅੱਜ ਹੋਵੇ ਸਰਕਾਰ ਤਾਂ ਮੁੱਲ ਪਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਘੋੜੇ ਆਦਮੀ ਗੋਲਿਆਂ ਨਾਲ ਉੱਡਣ, ਹਾਥੀ ਢਹਿੰਦੇ ਸਣੇ ਅੰਬਾਰੀਆਂ ਨੇ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਜੋ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਜੋ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਹਿੰਦ ਪੰਜਾਬ 'ਚੋਂ ਵੀ ਪੰਜਾਬ 'ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਅਤੇ ਹਿੰਦੁਸਤਾਨ 'ਤੇ ਅੰਗਰੇਜ਼ਾਂ ਦਾ ਸੀ, ਉਹਨਾਂ ਦਾ ਦੋਨਾਂ ਦਾ ਟਾਕਰਾ ਹੋਇਆ, ਫੌਜਾਂ ਬਹੁਤ ਭਾਰੀਆਂ ਸੀ ਦੋਨੋਂ ਸਾਹਮਣੇ। ਜੇ ਅੱਜ ਉਹ ਸਰਕਾਰ ਹੁੰਦੀ ਨਾ, ਮਤਲਬ ਮਹਾਰਾਜਾ ਰਣਜੀਤ ਸਿੰਘ ਜੀ ਹੁੰਦੇ, ਠੀਕ ਹੈ ਨਾ, ਤਾਂ ਮੁੱਲ ਪੈ ਜਾਣਾ ਸੀ ਵੀ ਜਿਹੜੇ ਹੁਣ ਤੱਕ ਬਹਾਦਰਾਂ ਦੀ ਕੌਮ ਸੀ ਇਹ, ਘੋੜੇ ਆਦਮੀ ਗੋਲਿਆਂ ਨਾਲ ਉੱਡਣ, ਵੀ ਘੋੜੇ ਆਦਮੀ ਵੀ ਉਹਨਾਂ ਨੇ ਤੋਪਾਂ ਨਾਲ ਉਡਾਉਣੇ ਸ਼ੁਰੂ ਕਰਤੇ ਸੀ, ਠੀਕ ਹੈ ਨਾ। ਅਤੇ ਉਹਨਾਂ ਕੋਲ ਹਥਿਆਰ ਸੀ, ਆਪਣੇ ਜਿਹੜੇ ਸਿੱਖ ਸੀ ਬਹਾਦਰ ਸੀ, ਪਰ ਉਹਨਾਂ ਕੋਲ ਹਥਿਆਰ ਤਕੜੇ ਸੀਗੇ। ਸਿੱਖਾਂ ਦੀ ਸੈਨਾ ਜਿੱਤ ਕੇ ਵੀ ਅਖੀਰ ਨੂੰ ਹਾਰ ਗਈ, ਕਿਉਂਕਿ ਉਸਦੀ ਅਗਵਾਈ ਕਰਨ ਵਾਲਾ ਮਹਾਰਾਜਾ ਰਣਜੀਤ ਸਿੰਘ ਵਰਗਾ ਸਿਆਣਾ ਅਤੇ ਸੂਰਬੀਰਤਾ ਦੀ ਕਦਰ ਕਰਨ ਵਾਲਾ ਉਸ ਸਮੇਂ ਨਹੀਂ ਸੀ। ਬਹੁਤ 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 ਜ਼ਿਆਦਾ ਸੋਹਣਾ ਬੱਚੋ, ਬਹੁਤ ਸੋਹਣਾ ਕਿੱਸਾ, ਪੜ੍ਹਿਆ ਕਰੋ, ਸਾਹਿਤ ਆਪਣਾ ਰੁਲਦਾ ਜਾ ਰਿਹਾ ਬੱਚੋ, ਪੜ੍ਹਿਆ ਕਰੋ, ਠੀਕ ਹੈ ਨਾ। ਕੇਂਦਰੀ ਭਾਵ ਜੋ ਆਪਾਂ ਵਿਆਖਿਆ ਕੀਤੀ ਹੈ ਬੱਚੋ, ਉਸ ਤੋਂ ਹੀ ਲੈ ਲਾਂਗੇ। ਪ੍ਰਸ਼ਨ ਉੱਤਰ ਕਰਦੇ ਹਾਂ ਆਪਾਂ। ਚਲੋ, ਜੰਗ ਦਾ ਹਾਲ ਕਵਿਤਾ ਦਾ ਲੇਖਕ ਕੌਣ ਹੈ? ਸ਼ਾਹ ਮੁਹੰਮਦ। ਕਿੱਸੇ ਦਾ ਲੇਖਕ ਅਤੇ ਕਿਸ ਨਾਲ ਸੰਬੰਧ ਰੱਖਦਾ ਹੈ? ਬੀਰ ਕਾਵ ਨਾਲ। ਕਿਹੜੀ ਕਿਤਾਬ ਦੇ ਵਿੱਚ ਦਰਜ ਹੈ? ਦਸਵੀਂ ਦੀ। ਇਹ ਕਵਿਤਾ ਵਿੱਚ ਕਿਸ ਯੁੱਧ ਦਾ ਵਰਣਨ ਹੈ? ਸਿੰਘਾਂ ਅਤੇ ਫਰੰਗੀਆਂ ਦਾ, ਅੰਗਰੇਜ਼ਾਂ ਦਾ। ਸਿੱਖ ਫੌਜ ਨੇ ਆਪਣੇ ਮੋਰਚੇ ਕਿੱਥੇ ਬਣਾਏ ਸਨ? ਫੇਰੂ ਸ਼ਹਿਰ ਦੇ ਵਿੱਚ। ਤੋਪਾਂ ਦੇ ਗੋਲੇ ਕਿਵੇਂ ਚੱਲ ਰਹੇ ਸਨ? ਤੋੜੇਦਾਰ ਬੰਦੂਕਾਂ ਦੀ ਤਰ੍ਹਾਂ। ਇਸ ਲੜਾਈ ਵਿੱਚ ਅੰਗਰੇਜ਼ਾਂ ਦਾ ਕੀ ਹਾਲ ਹੋਇਆ? ਬਹੁਤ ਬੁਰਾ ਹਾਲ ਹੋਇਆ ਸੀ ਸ਼ੁਰੂ 'ਚ। ਅੰਗਰੇਜ਼ ਗਵਰਨਰ ਜਨਰਲ ਕੌਣ ਸੀ? ਲਾਰਡ ਹਾਰਡਿੰਗ।
ਹੁੰਦੀ ਹਾਰ ਨੂੰ ਵੇਖ ਕੇ ਲਾਰਡ ਹਾਰਟਿੰਗ ਨੇ ਕੀ ਕੀਤਾ, ਅੰਗਰੇਜ਼ ਫੌਜ ਨੂੰ ਡਟ ਕੇ ਲੜਨ ਲਈ ਕਿਹਾ। ਕਿਹੜੀ ਚੀਜ਼ ਫੂਕ ਦਿੱਤੀ ਸੀ ਬੱਚੋ? ਮੈਗਜ਼ੀਨ, ਮਤਲਬ ਸਾਰੇ ਹਥਿਆਰ, ਹਦੂਰ, ਸਾਰਾ ਕੁਛ ਉਹਨਾਂ ਨੇ ਕੀ ਕਰਤਾ ਸੀ? ਉਡਾ ਦਿੱਤਾ ਸੀ, ਮਤਲਬ ਬਾਰੂਦ ਰੱਖਣ ਦੀ ਥਾਂ ਹੋਰ ਸਭ ਕੁਛ ਉਡਾਤਾ ਸੀ ਜਿਹੜੇ ਹਥਿਆਰ ਸੀ। ਹਾਰੀ ਹੋਈ ਸਿੱਖ ਫੌਜ ਫੇਰੂ ਸ਼ਹਿਰ ਵਿੱਚ ਕਿਸ ਤਰ੍ਹਾਂ ਦੌੜੀ ਸਮਾਨ ਛੱਡ ਕੇ? ਇਸ ਲੜਾਈ ਵਿੱਚ ਸਿੱਖ ਫੌਜ ਦੀ ਹਾਰ ਦਾ ਕੀ ਕਾਰਨ ਸੀ? ਕਿਉਂਕਿ ਤੇਜਾ ਸਿੰਘ ਦੀ ਗਦਾਰੀ ਵੀ ਸੀ ਬੱਚੋ, ਇਹ ਦੱਸਿਆ ਜਾਂਦਾ ਸੀ, ਇਹ ਸਾਰੀ ਖਬਰ ਦੇਤੀ ਸੀ। ਕਵੀ ਨੇ ਇਸ ਜੰਗ ਨੂੰ ਕਿਸ ਦੇ ਨਾਂ ਨਾਲ ਸੰਬੰਧਿਤ ਕੀਤਾ ਹੈ? ਹਿੰਦ ਅਤੇ ਪੰਜਾਬ। ਕਵੀ ਨੇ ਸਰਕਾਰ ਸ਼ਬਦ ਕਿਸ ਲਈ ਵਰਤਿਆ ਹੈ? ਮਹਾਰਾਜਾ ਰਣਜੀਤ ਸਿੰਘ ਜੀ ਲਈ। ਲੜਾਈ ਵਿੱਚ ਗੋਲਿਆਂ ਨਾਲ ਹਾਥੀ ਕਿਵੇਂ ਡਿੱਗਦੇ ਸਨ? ਅੰਬਾਰੀਆਂ ਸਮੇਤ ਜਿਹੜੇ ਉੱਪਰ ਲੱਗੀਆਂ ਹੁੰਦੀਆਂ ਨੇ ਹਾਥੀਆਂ ਦੇ ਬੈਠਣ ਲਈ। ਕਿਸ ਸਿਆਣੇ ਪੁਰਸ਼ ਦੀ ਅਗਵਾਈ ਨਾ ਹੋਣ ਕਰਕੇ ਸਿੱਖ ਫੌਜਾਂ ਹਾਰ ਗਈਆਂ ਸਨ? ਮਹਾਰਾਜਾ ਰਣਜੀਤ ਸਿੰਘ ਦੀ। ਸਿੱਖਾਂ ਅਤੇ ਅੰਗਰੇਜ਼ਾਂ ਦਾ ਆਖਰੀ ਭਿਆਨਕ ਅਤੇ ਫੈਸਲਾ ਕਰਨ ਯੁੱਧ ਕਿੱਥੇ ਹੋਇਆ ਸੀ? ਸਭਰਾਓ ਵਿਖੇ। ਇਸ ਫੈਸਲਾ ਕੁੰਨ ਯੁੱਧ ਪਿੱਛੇ ਕੀ ਹੋਇਆ? ਅੰਗਰੇਜ਼ ਪੰਜਾਬ 'ਤੇ ਕਾਬਜ਼ ਹੋ ਗਏ। ਸੋ ਬੱਚੋ, ਇਹ ਸੀ ਕਿੱਸਾ ਸ਼ਾਹ ਮੁਹੰਮਦ ਜੀ ਦਾ। ਸੁਣਨ ਅਤੇ ਸਮਝਣ ਲਈ ਬਹੁਤ ਬਹੁਤ ਧੰਨਵਾਦ ਬੱਚੋ। ਪੜ੍ਹਿਆ ਕਰੋ ਸਾਹਿਤ।